अस्सलाम वालेकुम दोस्तों, कैसे हैं आप? उम्मीद करते हैं कि आप लोग सब खैरियत से होंगे। ਵੀਵਰਸ ये है साडा गुल्लू बट ਅਸੀਂ ਇਹਨੂੰ ਬੜਾ ਪਿਆਰ ਕਰਨੇ ਆ। ਅਸੀਂ ਇਹਨੂੰ ਮੰਡੀੋਂ ਲੈ ਕੇ ਅਸੀਂ ਬੜੇ ਪਿਆਰ ਦੇ ਨਾਲ ਪਾਲਣ ਵਾਸਤੇ। ਤੇ ਮੇਰਾ ਛੋਟਾ ਭਤੀਜਾ ਹੈਗਾ ਬਲਾਲ, ਉਹ ਬੜਾ ਪਿਆਰ ਕਰਦਾ ਇਹਨੂੰ। ਉਹਨੂੰ ਵੇਖਣ ਤੋਂ ਬਿਨਾਂ ਸੌਂਦਾ ਹੀ ਨਹੀਂ ਹੈਗਾ। ਉਹ ਬੜੀ ਮੁਹੱਬਤ ਕਰਦਾ ਇਹਦੇ ਨਾਲ ਤੇ ਇਸ ਸ਼ੌਂਕ ਨੇ ਇਹਨੂੰ ਪਾਲਣ ਦੇ ਆ। ਇਹ ਛੋਟਾ ਡੇਅਰੀ ਫਾਰਮ ਬਣਾਇਆ ਹੈ ਗਾਵਾਂ ਤੇ ਬੱਚਿਆਂ ਦਾ। ਇਹਦੇ ਵਿੱਚ ਛੋਟੇ ਛੋਟੇ ਜਾਨਵਰ ਜਿਹੜੇ ਪਾਲਣ ਵਾਸਤੇ ਛੱਡੀਦੇ ਨੇ, ਫਿਰ ਕੱਲ੍ਹ ਨੂੰ ਵੱਡੇ ਹੋ ਜਾਂਦੇ ਨੇ। ਤਾਂ ਨਾਜ਼ਰੀਨ ਨੇ ਸਾਡਾ ਛੋਟਾ ਡੇਅਰੀ ਫਾਰਮ ਹੈਗਾ। ਅਸੀਂ ਤੁਹਾਡੇ ਨਾਲ ਛੋਟੀ ਛੋਟੀ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਾਂ। ਪਹਿਲੇ ਇਸਲਾਮਿਕ ਵੀਡੀਓ ਮੈਂ ਬਣਾਉਂਦਾ ਸੀ ਅਤੇ ਫਿਰ ਉਸ ਤੋਂ ਬਾਅਦ ਫਿਰ ਟਾਈਮ ਹੀ ਕਦੇ ਨਹੀਂ ਮਿਲਿਆ ਅਤੇ ਫਿਰ ਡੇਅਰੀ ਫਾਰਮ ਬਣਾ ਲਿਆ। ਫਿਰ ਸਾਰਾ ਦਿਨ ਵਕਤ ਉਹਦੇ 'ਚ ਹੀ ਗੁਜ਼ਰ ਜਾਂਦਾ ਹੈ ਅਤੇ ਵੀਡੀਓ ਬਣਾਉਣ ਦਾ ਵਕਤ ਹੀ ਨਹੀਂ ਮਿਲਦਾ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਤੁਹਾਡੇ ਨਾਲ ਵਲੋਗ ਸ਼ੇਅਰ ਕਰਾਂਗੇ। ਆਪਣੀ ਦੁਆਵਾਂ 'ਚ ਯਾਦ ਰੱਖਿਆ ਜੀ।